वाहेगुरु जी का खालसा ते वाहेगुरु जी की फतेह। अस्सलाम वालेकुम, सत श्री अकाल, जय श्री कृष्ण, राधे राधे। हाँ जी, कल मैं एक वीडियो देखी मिस्टर बाजवा, राइट, ते आई थिंक पूरा नाम प्रताप सिंह बाजवा। सो बड़े जोर शोर नाल भी बाजवा लगे स्टेज ते, भगवंत मान दियां धज्जियां उड़ाउण, अंदरों बड़ी फीलिंग लै रहे हो कि इन्ने लोग मैनू सुन रहे हैं, मैं भगवंत की दब के बुराई करूँगा, लोग मैनू पता नहीं शायद अगली बार सीएम मैनू ही बना देंगे। हर एक बंदा कुर्सी लैन के चक्कर च भी 3 साल रह गए होर, बस असी सीएम बन जाइए, एक दूजे के तक कपड़े ला ही रहे हैं, नाल उन्हां दी फैमिलियां भी लपेटियां जा रही हैं। सो कितनी निंदन जोगी गल आ, तुसीं इन्नी गंदी राजनीति खेल रहे हो, तुहानूं शर्म आनी चाहिए है। तुसीं लड़ो भगवंत मान नाल, बोलो भगवंत मारे, पर तुसीं उहदी वाइफ नूं नहीं बख्श रहे, उहदी सिस्टर नूं नहीं, उहनां दी मां नूं नहीं, तुहानूं शर्म आनी चाहिए है। सिर ते दस्तार सजा के सिख हो के सिखां दीआं धूआं नूं धीआं नूं तुसीं नीं वस्त्र कर रख्या। सो मैनू इस बाजवे को उम्मीद नहीं सी, सोचा भी चल एक पढ़े लिखा बंदा या इनू नॉलेज होनी है लाइफ की, है ना, जो एक धौली जी दाढ़ी वाला बंदा उठ के एजड बंदा लोगों दिया धियां भैनों से टिप्पणियां करे, बड़ी शर्म की गल है। फिर यह कहता कि 600 रुपये दिहाड़ी लैन वाला भगवंत मान कमेडी आर्टिस्ट सदीक नाल जांदा सी, ते अज तुसीं इहनूं सीएम बनाता, इहनूं कोई 2 कौड़ी दा पुलिस वाला सलूट नहीं करदा सी, तुसीं पुलिस वाले सलूट 2 कौड़ी दा, मतलब पुलिस वाले नूं भी 2 कौड़ी दस बंदे ने दित्ता है। थोड़े दिन पहले ने बाजवे ने एक इंटरव्यू दित्ते, एक स्पीच दित्ती, कहिंदा जिहड़ा एक मुंडा बणिया लाभ सिंह MP उगो के पिंड है, राइट, उहदे बारे भी इहने बोलिया, कहिंदा मोबाइल नूं रिपेयर करन वाला, मोबाइल दी रिपेयर शॉप वाला जे MP बन गया, वो मैनूं नहीं पता वो MP के MLA जो वट भी है, ठीक है। भगवंत मान नूं कहता भी इह कमेडी वाला CM बनाता, हुण जे आगे अनमोल गगन मान भी जी इहनूं MLA बनाता, ते भाई इह देखो ना, देश दा PM कौण आ, PM साहब तां 5 रुपये दे च चाह दा कप वेचदे रहे आ। सो इह कोई बुराई नहीं है, साडे देश के प्रधानमंत्री जो तुम चाह वाला कहने, उन्हें चाह वेची आ, उन्हें ड्रग नहीं वेचे लोगों को, ईमानदारी का कहते ना गुरदास मान जी का गाना, रोटी हक की खाइए जी भावे बूट पॉलिशा करिए, पर रोटी हक की होनी चाहिए आ। सो प्रधानमंत्री ने डोडे भुखियां का चिट्टे का व्यापार करके नहीं प्रधानमंत्री सीट लीती। सो भगवंत मान जी कमेडी कलाकार सी है, वह तो हमेशा रहनगे, उन्होंने जी कलाकार बंदा होंगे वो कलाकारी मरते तक तो रही है बॉडी च। सो भगवंत मान ने डोडे चिट्टे भुक्की बेची नहीं, उन्हें चिट्टे ते लगाम पा रही है, वह लगाम पा ना करके तुम जोड़े घोड़े हो ना चिट्टा बेचते सी, चिट्टे का व्यापार करते सी, वह तो जी इदा लगाम से ना भगवंत मान ने ए पा के आए खिंची है, वह फिर तुम मूहरों हूँ इदा कर लगे हो भी किसी करके लगाम ढिली हो जाए। सो जे तुसीं गल करदे हो मोबाइल रिपेयर शॉप वाला मुंडा लाभ सिंह भी, जे वह MP बन गया, उन्हें डोडे भुक्की चिट्टे तो नहीं बेचे, मोबाइल ही रिपेयर किया। जे असीं इंसान इस चीज़ नूं बड़ा बड़े गहराई नाल सोचिए कि आम आदमी दे पार्टी दे बंदे जिन्हें जितते आ, जिन्हें MLA बने, MP बने आ, एक छोटियां पोस्टां तो आए, उन्हां ते कोई क्रिमिनल रैकर्ड नहीं है। भगवंत मान जी ने जे कमेडी की, उन्होंने भागों च लिखे से CM बनना, CM MLA MP उही बंदा खड़ सकता है जिहड़ा बुलारा तकड़ा है, वह याद रखियो, जिहड़ा शब्दों को 5 मिनट चाहे घुमा दे ते तुसीं तुहानूं समझ भी ना आवे। सो जिहड़ा प्रताप सिंह बाजवा है, देखो मैं तुहाडे बारे कोई इन्ना नहीं जानती सी, पर तुहाडे बारे फिर जानने की इच्छा रखी तो तुहाडे बारे बहुत गंदी रिपोर्ट आई है। सो बाजवा जी नहीं, जी नहीं कहना, जिहड़े गद्दे बंदे मैं नहीं इदां कहिंदी, बाजवा अंकल, ओ बाजवा अंकल इधर आओ, राज की बात बताऊं, अगर आपने स्टेज पे ना, मैं ये नहीं भगवंत मान जी की फैमिली को सपोर्ट नहीं कर रही हूँ, अगर आप सोच रहे हो ना ना ना, मैं औरतों को सपोर्ट कर रही हूँ, किसी दी परिवार ते गंद ना पाओ, टारगेट ना करो, क्योंकि ताडे जड़े परिवार दे काले चिट्ठे है ना, अगर किसी ने वीडियो पा के बोलता कि अम्मी जी कौन सी, की करोंगे फिर जो दो इलेक्शन दे विच फार्म भरते हो, उदे विच तुसी अपनी असली माँ का जिक्र कदी नहीं करते हो, दसोंगे लोगों नूं, तुसी 3 भरा ते 1 भैण हो, 2 भरा तुसी कट्ठे हो, पर एक जिहड़े दूजे भरा है ते सिस्टर आ, उह तुहाडे नाल वरतदे नहीं है। सो
ਦੱਸੋ ਕੀ ਚੱਕਰ ਆ ਕਿ ਪੇਪਰਾਂ ਤੇ ਜਿਹੜੀ ਮਾਂ ਨੇ ਜਿਸ ਬੱਚੇ ਨੂੰ 9 ਮਹੀਨੇ ਆਪਣੀ ਕੁੱਖ 'ਚ ਸੀਜਿਆ ਹੋਵੇ ਇੰਨੀਆਂ ਦਰਦਾਂ ਚੱਕ ਕੇ ਉਹ ਮਾਂ ਨੇ ਉਸ ਬੱਚੇ ਨੂੰ ਜਨਮ ਦਿੱਤਾ ਹੋਵੇ ਤੇ ਉਹ ਬੱਚਾ ਪੇਪਰ ਭਰਨ ਲੱਗੇ ਉਹਦੇ ਹੱਥ ਕੰਬਦੇ ਆ ਬੱਚੇ ਦੇ ਕਿ ਮਾਂ ਦਾ ਨਾਮ ਇਹਦਾ ਨਹੀਂ ਲਿਖਣਾ ਦੂਜੀ ਦਾ ਲਿਖਾਂਗਾ ਪਰ ਜਿਹਨੇ ਜਨਮ ਦਿੱਤਾ ਉਹਨੂੰ ਤੁਸੀਂ ਛਾਤੀ ਹਿੱਕ ਠੋਕ ਕੇ ਵੀ ਸਮਾਜ ਵਿੱਚ ਤੁਸੀਂ ਕਹਿ ਨਹੀਂ ਸਕਦੇ ਹੋ ਕਿ ਤੁਸੀਂ ਕਿਹਦੇ ਵਿੱਚ ਬੇਟੇ ਹੋ ਫਿਰ ਕੀ ਹੋਇਆ ਜੇ ਤੁਸੀਂ ਸੋਚਦੇ ਹੋ ਵੀ ਜਾਤ ਬਰਾਦਰੀ ਦੇ ਮਾਮਲਾ ਆਜੂਗਾ ਜਾਂ ਤੁਹਾਡੀ ਮਾਂ ਕਿਸੇ ਹੋਰ ਧਰਮ ਤੋਂ ਬਿਲੋਂਗ ਕਰਦੀ ਸੋ ਵਟ ਅੱਜ ਕੱਲ੍ਹ ਕੋਈ ਜਾਤਾਂ ਪਾਤਾਂ ਨਹੀਂ ਆ ਬਹੁਤ ਜੱਟ ਦਿਖਾ ਦਾਂ ਜਿਹੜੇ ਮਿਕਸ ਬਰੀਡ ਬੈਠੇ ਹੋਏ ਆ ਇੱਥੇ ਕੈਨੇਡਾ ਅਮੈਰੀਕਾ ਇੰਗਲੈਂਡ 'ਚ ਜਿਹੜੀਆਂ ਸਾਡੀਆਂ ਜੱਟਾਂ ਦੀਆਂ ਕੁੜੀਆਂ ਮੁਸਲਮਾਨਾਂ ਨਾਲ ਵਿਆਹ ਕੀਤਾ ਉਹਨਾਂ ਦੇ ਬੱਚੇ ਅੱਗੇ ਜਾ ਕੇ ਮਿਕਸ ਹੀ ਹੁੰਦੇ ਆ ਸੋ ਵਟ ਕੋਈ ਗੁਨਾਹ ਹੋ ਗਿਆ ਸੋ ਅਸੀਂ ਨਹੀਂ ਚਾਹੁੰਦੇ ਕੋਈ ਵੀ ਨਹੀਂ ਚਾਹੁੰਦਾ ਵੀ ਆਪਾਂ ਕਿਸੇ ਦੇ ਵੀ ਪਰਿਵਾਰ ਦੀ ਇੱਜ਼ਤ ਸੋਸ਼ਲ ਮੀਡੀਆ 'ਤੇ ਲਾਈਏ ਸੋ ਇਹ ਚੀਜ਼ਾਂ ਤੁਸੀਂ ਸਟੋਪ ਕਰੋ ਇਹ ਬੇਨਤੀ ਮੇਰੀ ਸਾਰਿਆਂ ਤੋਂ ਹੈ ਸਾਰੇ ਜਿਹੜੇ ਅਕਾਲੀ ਵਾਲੇ ਵੀ ਆ ਕਾਂਗਰਸ ਵਾਲੇ ਵੀ ਜਿਹਨੂੰ ਟਾਰਗੇਟ ਕਰਨਾ ਬੰਦੇ ਨੂੰ ਕਰੋ ਉਹਨਾਂ ਦੇ ਪਰਿਵਾਰ ਨੂੰ ਟਾਰਗੇਟ ਕਰਨਾ ਬੰਦ ਕਰੋ ਉਹਨਾਂ ਦੀ ਵਾਈਫ ਨੂੰ ਮਦਰ ਨੂੰ ਸਿਸਟਰਸ ਨੂੰ ਹਾਂ ਤੁਹਾਡੇ ਪਰਿਵਾਰ ਨੂੰ ਕੋਈ ਟਾਰਗੇਟ ਕਰਦਾ ਹੈ ਬਾਜਵਾ ਅੰਕਲ ਮੋਹ ਮਜੀਠੀਆ ਅੰਕਲ ਅਗਰ ਤੁਹਾਡੇ ਪਰਿਵਾਰ ਨੂੰ ਕੋਈ ਇੱਦਾਂ ਟਾਰਗੇਟ ਕਰੇ ਤਾਂ ਮੈਨੂੰ ਪਤਾ ਲੱਗੇ ਮੈਂ ਉਦੋਂ ਵੀ ਤੁਹਾਡੇ ਨਾਲ ਖੜੂੰਗੀ ਮੈਂ ਉਦੋਂ ਵੀ ਉਸ ਬੰਦੇ ਨੂੰ ਲਾਲਤਾਂ ਪਾਊਂਗੀ ਕਿ ਨਾ ਕੁੜੀਆਂ ਬੁੜੀਆਂ ਚਿੜੀਆਂ ਨੂੰ ਟਾਰਗੇਟ ਕਰਨਾ ਬੰਦ ਕਰੋ ਜਿਹੜੀ ਤੁਹਾਡੀ ਗੰਦੀ ਰਾਜਨੀਤੀ ਹੈ ਮਰਦਾਂ ਤੱਕ ਰੱਖੋ ਨਹੀਂ ਤਾਂ ਜੇ ਅੰਮੀ ਜੀ ਵਾਲੀ ਗੱਲ ਬਾਹਰ ਆ ਗਈ ਨਾ ਕਿ ਅੰਮੀ ਜੀ ਕੌਣ ਸੀ ਬਾਜਵਾ ਜੀ ਜਵਾਬ ਦਿਓ ਜਨਤਾ ਨੂੰ ਕੌਣ ਸੀ ਅੰਮੀ ਜੀ ਜਿਹੜਾ ਉਹ ਦਰਿਆ ਸੀ ਰਵੀ ਉੱਥੇ ਕੌਣ ਸਮਗਲਿੰਗ ਕਰਦਾ ਸੀ ਸੋਨੇ ਦੀ ਬਾਜਵਾ ਜੀ ਇੱਧਰ ਇੱਧਰ ਸੋ ਮੈਂ ਨਹੀਂ ਚਾਹੁੰਦੀ ਵੀ ਕਿਸੇ ਦੇ ਘਰ ਦੇ ਪਰਦੇ ਵੀਡੀਓ 'ਤੇ ਆਉਣ ਕੋਈ ਕਿਸੇ ਨੂੰ ਨੰਗਾ ਕਰੇ ਹੈ ਨਾ ਬੜਾ ਔਖਾ ਹੁੰਦਾ ਜਦੋਂ ਆਪਾਂ ਕਿਸੇ ਨੂੰ ਨੰਗਾ ਕਰਦੇ ਹਾਂ ਸਮਾਜ 'ਚ ਇੱਕ ਵਾਰ ਤੀਰ ਕਮਾਨ 'ਚੋਂ ਨਿਕਲ ਜੇ ਸ਼ਬਦ ਮੂੰਹ 'ਚੋਂ ਨਿਕਲ ਜਾਣ ਵਾਪਸ ਨਹੀਂ ਲਿੱਤੇ ਜਾਂਦੇ ਸੋ ਪਤਾ ਨਹੀਂ ਸ਼ਾਇਦ ਅਗਲੀ ਵੀਡੀਓ ਕੋਈ ਅੰਮੀ ਜੀ 'ਤੇ ਪਾ ਦੇ ਪੂਰੀ ਚਿੱਠਾ ਖੋਲ੍ਹ ਦੇ ਕਿ ਐਕਚੁਅਲੀ ਹੂ ਆਰ ਯੂ ਹੋ ਕੌਣ ਤੁਸੀਂ ਅਸਲ 'ਚ ਅਤੇ ਅੰਮੀ ਜੀ ਕੌਣ ਆ ਹੁਣ ਇਹ ਪੁੱਛਣਗੇ ਲੋਕ ਤੁਹਾਨੂੰ ਗੱਲ ਕਿ ਅੰਮੀ ਕੌਣ ਆ ਜਵਾਬ ਦਿਓ ਅੰਮੀ ਜੀ ਅਸੀਂ ਕਿਹਨੂੰ ਕਹਿੰਦੇ ਹਾਂ ਸੋ ਅੰਮੀ ਇੱਕ ਮੁਸਲਿਮ ਸ਼ਬਦ ਹੈ ਆਪਾਂ ਜਿਵੇਂ ਮਾਂ ਕਹਿੰਦੇ ਮੰਮੀ ਕਹਿੰਦੇ ਆ ਮੁਸਲਮਾਨਾਂ 'ਚ ਬੱਚੇ ਆਪਣੀ ਮਾਂ ਨੂੰ ਅੰਮੀ ਜੀ ਕਹਿੰਦੇ ਆ ਸੋ ਇਸ ਲਈ ਇਸ ਚੀਜ਼ ਨੂੰ ਇੱਥੇ ਬੰਦ ਕਰ ਦਿਓ ਕਿਸੇ ਨੂੰ ਨੀਂਹ ਵਸਤਰ ਕਰਨ ਤੋਂ ਪਹਿਲਾਂ ਹਮੇਸ਼ਾ ਦਿਮਾਗ 'ਚ ਰੱਖੋ ਕਿ ਤੁਸੀਂ ਆਪ ਦੁੱਧ 'ਤੇ ਧੁਲੇ ਹੋ ਬੰਦਾ ਉਹੀ ਬੰਦੇ ਨੂੰ ਨੀਂਹ ਵਸਤਰ ਕਰ ਸਕਦਾ ਜਿਹਦਾ ਆਪਦਾ ਕਰੈਕਟਰ ਬੜਾ ਹੀ ਸਾਫ਼ ਰਿਹਾ ਹੋਣਾ ਜ਼ਿੰਦਗੀ 'ਚ ਜਿਹਨੇ ਕਦੇ ਵੀ ਬੇਈਮਾਨੀ ਨਹੀਂ ਕੀਤੀ ਹੋਣੀ ਦਸਾਂ ਨੌਂ ਦੀ ਕਿਰਤ ਕਰਕੇ ਰੋਟੀ ਖਾਈ ਹੋਣੀ ਹੈ ਉਹ ਠੋਕ ਕੇ ਨੀਂਹ ਵਸਤਰ ਕਰੇਗਾ ਨਾ ਤੁਸੀਂ ਤਾਂ ਕੁਛ ਨਹੀਂ ਕਰ ਪਾਓਗੇ ਹੁਣ ਜਿਹੜੇ ਜਾਲੇ ਖਾਲਿਸਤਾਨੀ ਹੈ ਜਿਹੜੇ ਡੁਪਲੀਕੇਟ ਖਾਲਿਸਤਾਨੀ ਹੈ ਮੈਂ ਓਰੀਜਨਲ ਬਾਰੇ ਨਹੀਂ ਕਹਿੰਦੀ ਹੁੰਦੀ ਜਿਹੜੇ ਜਾਲੀ ਨੇ ਜਿਨ੍ਹਾਂ ਨੇ ਗੰਦ ਪਾਤਾ ਹੈ ਸਾਰੀ ਖਾਲਿਸਤਾਨ ਦੀ ਲਹਿਰ ਨੂੰ ਕਿੱਧਰ ਹੋਰ ਪਾਸੇ ਲੈ ਗਏ ਗੁੰਡਾਗਰਦੀ ਬਦਮਾਸ਼ੀ ਜਨਾਨੀਆਂ ਨੂੰ ਟ੍ਰੋਲ ਕਰਨਾ ਸੋਸ਼ਲ ਮੀਡੀਆ 'ਤੇ ਲੇਡੀਜ਼ ਨੂੰ ਗਾਲਾਂ ਕੱਢਣੀਆਂ ਮੇਰੀਆਂ ਫੋਟੋਆਂ ਚੱਕ ਚੱਕ ਕੇ ਲਾਉਣੀਆਂ ਮੈਨੂੰ ਸੁਨੀਤਾ ਅਗਨੋਤਰੀ ਬਾਹਮਣੀ ਬਣਾਉਣਾ ਕਿਉਂ ਇਹਦਾ ਮਤਲਬ ਮੈਥੋਂ ਡਰ ਗਏ ਹੋ ਜਾਲੀ ਖਾਲਿਸਤਾਨੀ ਕਿਉਂਕਿ ਮੈਂ ਸੱਚ ਬੋਲਦੀ ਹਾਂ ਨਾ ਔਰ ਸੱਚ ਬੋਲਣ ਨਾਲ ਬੰਦੇ ਨੂੰ ਟ੍ਰੋਲ ਬਹੁਤ ਕੀਤਾ ਜਾਂਦਾ ਉਹਦੀਆਂ ਲੱਤਾਂ ਬਹੁਤ ਖਿੱਚੀਆਂ ਜਾਂਦੀਆਂ ਉਹਦੇ 'ਤੇ ਗੰਦਗੀ ਪਾਈ ਜਾਂਦੀ ਦੇਖਿਆ ਕਿ ਨੈਨਸੀ ਗਰੇਵਾਲ ਦਾ ਕੁਛ ਅਗਲਾ ਪਿਛਲਾ ਕੁਛ ਕਾਂਡ ਤਾਂ ਮਿਲ ਨਹੀਂ ਰਿਹਾ ਕਿਉਂਕਿ ਮੈਂ ਸਾਫ਼ ਸੁਥਰੀ ਜਿਹੀ ਇਮਾਨਦਾਰੀ ਜ਼ਿੰਦਗੀ ਜੀ ਆ ਹੁਣ ਨੈਨਸੀ 'ਤੇ ਨਾ ਇੱਦਾਂ ਦਾ ਨਾਮ ਲਾ ਦਿਉ ਕਿਉਂਕਿ ਨੈਨਸੀ ਗਰੇਵਾਲ ਇੱਕ ਔਰਤ ਆ ਔਰਤ ਦੇ ਕਰੈਕਟਰ 'ਤੇ ਉਂਗਲ ਚੱਕੋਗੇ ਨੈਨਸੀ ਗਰੇਵਾਲ ਡਰ ਜੂਗੀ ਡਰ ਕੇ ਚੁੱਪ ਹੋ ਜੂਗੀ ਬੇਇੱਜ਼ਤੀ ਮਹਿਸੂਸ ਨਾ ਮੈਨੂੰ ਬੇਇੱਜ਼ਤੀ ਮਹਿਸੂਸ ਕਦੇ ਨਹੀਂ ਹੋਣੀ ਕਲਾਕਾਰ ਬੰਦੇ ਹਾਂ ਅਸੀਂ 7 ਸਾਲ ਦੀ ਉਮਰ 'ਚ ਸਟੇਜਾਂ ਲਾਉਣ ਲੱਗ ਗਈ ਸੀ ਮਾਤਾ ਰਾਣੀ ਦੇ ਜਾਗਰਣ 'ਤੇ ਕਲਾਕਾਰ ਹਾਂ ਸਾਰੀ ਉਮਰ 10-9 ਦੀ ਕਿਰਤ ਕੀਤੀ ਆ ਐਂਕਰਿੰਗ ਕਰਕੇ ਗਾ ਕੇ ਆਪਣੇ ਘਰ ਨੂੰ ਚਲਾਇਆ ਇਸ ਲਈ ਮੈਨੂੰ ਤੋੜਨਾ ਬਹੁਤ ਔਖਾ ਆ 36,000 ਇਲਜ਼ਾਮ ਲਾਓ ਪਰ ਦੁਨੀਆ ਸਮਾਜ ਨੂੰ ਪਤਾ ਸੱਚ ਸੱਚ ਹੀ ਰਹੂਗਾ ਅਤੇ ਬਾਜਵਾ ਅੰਕਲ ਉਹ ਬਾਜਵਾ ਅੰਕਲ ਆਪਾਂ ਫਿਰ ਅੰਮੀ ਜੀ ਬਾਰੇ ਬਹਿ ਕੇ ਸੋਚੀਏ ਵੀ ਕਿੱਧਰ ਗੁੰਮ ਹੋ ਗਏ ਕਿਹੜੇ ਉਸ ਦੁਨੀਆ 'ਚ ਕਿਹੜੇ ਲੋਕ 'ਚ ਅੰਮੀ ਜੀ ਗੁੰਮ ਹੋ ਗਏ ਕਿ ਉਹਨਾਂ ਦੇ ਬੱਚੇ ਅੱਜ ਆਪਣੀ ਅੰਮੀ ਜੀ ਦਾ ਨਾਮ ਵੀ ਲੈਣਾ ਆਪਣੇ ਪਿੱਛੇ ਮਹਿਸੂਸ ਨਹੀਂ ਆ ਲਾਈਕ ਨਹੀਂ ਕਰਦੇ ਆ ਪਸੰਦ ਨਹੀਂ ਕਰਦੇ ਆ ਸੋ ਬੇਨਤੀ ਹੈ ਜੀ ਸਾਰਿਆਂ ਤੋਂ ਕਿਸੇ ਦੇ ਕੱਪੜੇ ਨਾ ਲਾਓ ਕਿਉਂਕਿ ਤੁਹਾਡੇ ਵੀ ਵਸਤਰ ਲਾਉਣ ਵਾਸਤੇ ਅੱਗੇ ਕੋਈ ਤਿਆਰ ਕਰਕੇ ਬੈਠਾ ਹੋਇਆ ਆਈ ਹੋਪ ਯੂ ਲਾਈਕ ਮਾਈ ਵੀਡੀਓ ਐਂਡ ਇੰਜੋਏ ਮਾਈ ਵੇ ਆਫ ਟਾਕਿੰਗ ਮਾਈ ਸਟਾਈਲ ਮਾਈ ਵਰਡਸ ਹੈਵ ਅ ਗੁੱਡ ਡੇ